एक बंदे दे उत्ते संगतां नूं अपना फ्रैक्चर करन दा गोली चलाउण दे दोष लगे आ वी फायरिंग दे विच ना आया सैट वल्लों ते उह बंदा अदालत विच आउंदा आ ते ताम जाम लै के आउंदा आ इत्थों तक कि साडे मानयोग एडवोकेट खारा साहब हरपाल सिंह जी खारा वह भी इतों खड़े गए आतों लंघिया ही नहीं गया रात छेना साढ़े जे देख मतलब जे पीड़ित धिर के वकील ही नहीं अदालत में पहुँच सकनगे तो इंसाफ की होगा। नारे लवाए गए अदालत की तुहीन की गई आ अदालत दे मानयोग अदालत दे विचों निकलते समय उन्हें जेतू विक्टरी चिन्ह बना के वह निकल रहे हाथ हिला के अभिनंदन कर रहे आपके समर्थकों का मतलब केड़ी जित जित के आए आ जी सरासर जी गल गलत हैगी ने जड़े केंद्र होंगे सी कि साडा तो कोई जी कसूर नहीं है असी कसूर ही नहीं है अज हूँ कसूरवार हो के भी इन्ना ताम जाम लिया के जड़ी एक अदालत की तुहीन अदालतों जड़ा सख्त नोटिस लेना चाहिए आ तो इन्ह देलों जड़ियाँ तुरंत खारज होनी चाहिए किराए के उत्ते लोग कट्ठे करके अदालत नूं चैलेंज करने वास्ते आया। इसे तरह की प्रक्रिया सौदा साध भी करता हुंदा सीगा सौदा साध भी यही प्रक्रिया करता हुंदा सी उहदे समर्थक कहिंदे हुंदे सी भी असीं साढ़े बाबा जी अदालत च नहीं जाणगे ते उहदा फैसला अदालत ने बड़ा वधिया लास्ट ते फैसला आया सीगा साढ़े वकील ही नहीं गए तो सानूं उत्थे किहने जाण देना। दूजे पासे दोषी बंदा हजारां दी तादाद च बंदे लैके आया उहनूं की हक है जे साडा इत्थे आउणा फरीदकोट च ठीक नहीं है ते जिहड़ा दोषी आदमी आ जिन्हां दे उत्ते दोष सैट ने साबित कर दित्ते आ उहनां दा हजारां बंदिआं लै के आउण दा की हक है इह वड्डा सवाल आ। मतलब इह इक तरह की स्ट्रैटजी हैगी आ कि गुंडागर्दी इन्नी ज़्यादा कर दो कि पीड़ित धिर जिहड़ी आ उह चुप करके अखां मीट के कबूतर अपणीआं जुल्म जिहड़ा सहलवे। 3 मार्च नूं तमाम जिहड़े कोटकपुरा गोलीकांड मामले दे विच नामजद किए गए थे सियासी लीडर होण भावें साबका पुलिस अफसर होण उन्होंने पेश होने लिए कहा गया सीगा। जे आपां प्रकाश सिंह बादल ते सुखबीर सिंह बादल की गल करिए उन्होंने अगाऊं जमानत है वो लगाई सी उन्होंने दोनों जिहड़ी अगाऊं जमानत है जिहड़ी मिल चुकी है तो अज फरीदकोट की मानयोग अदालत दे विच पहुंचे है तो उन्होंने अपनी जमानत अर्जी भरनी सी तो काफ़ी वड्डा इकट्ठ भी जिहड़ा फरीदकोट दे विच अज देखण नूं मिलिया अकाली वर्करां दा। सुखजीत सिंह खोसा साढ़े नाल गलबात करते हैं क्योंकि लंबे समय तो बहबल कलां दे विच भी जिहड़ा मोर्चे दा इन्हां दा साथ रहा है। खोसा साहब एक पासे प्रकाश सिंह बादल सुखबीर सिंह बादल मानयोग अदालत वालों तलब किया सीगा हालांकि उन्हां दी जमानत मंजूर हो गई है तो वह अज आ जिहड़ा फरीदकोट दे विच पहुंची आपकी जमानत अर्जी जिहड़ी उन्होंने भरनी है। दूजे पासे तुहाडे लोग भी कुछ ना इत्थे पहुंचे है देखो जी अज ना एक तरह का जिहड़ा जुडिशली आ उन्हें चैलेंज किया उन्होंने एक बंदे दे उत्ते संगतां अपना फ्रैक्चर करन दा गोली चलाउण दे दोष लगे आ वी फायरिंग दे विच ना आया सैट वल्लों ते उह बंदा अदालत विच आउंदा आ ते ताम जाम लैके आउंदा आ इत्थों तक कि साढ़े मानयोग एडवोकेट खारा साहब हरपाल सिंह जी खारा वह भी इतों खड़े गए आतों लंघिया ही नहीं गया रात छेना साढ़े जे देख मतलब जे पीड़ित धिर के वकील ही नहीं अदालत में पहुँच सकनगे तो इंसाफ की होगा। ये तो जी मानयोग अदालत आ उन्होंने सख्त जो एक्शन लेना चाहिए असी आए दिन ये गल कहते हैं कि जोड़े दोषी आबर आ उन्होंने को पावर आ समर्था आ जो दुनिया का गुंडा अमली इतने लिया के खड़ा किया नारे लवाए गए आ अदालत की तुहीन की गई आ अदालत दे मानयोग अदालत दे विचों निकलते समय उन्हें जेतू विक्टरी चिन्ह बना के वह निकल रहे हाथ हिला के अभिनंदन कर रहे आपके समर्थकों का मतलब केड़ी जित जित के आए आ जी सरासर जी गल गलत हैगी ने जड़े केंद्र होंगे सी कि साडा तो कोई जी कसूर नहीं है असी कसूर ही नहीं है अज हूँ कसूरवार हो के भी इन्ना ताम जाम लिया के जिहड़ी अदालत की तुहीन अदालतों
ਜਿਹੜਾ ਸਖਤ ਨੋਟਿਸ ਲੈਣਾ ਚਾਹੀਦਾ ਆ ਤੇ ਇਹਨਾਂ ਦੀਆਂ ਬੇਲਾਂ ਜਿਹੜੀਆਂ ਤੁਰੰਤ ਖਾਰਜ ਹੋਣੀਆਂ ਚਾਹੀਦੀਆਂ। ਜਿਹੜੇ ਇੱਥੇ ਲੋਕ ਪਹੁੰਚੇ ਆ ਜਾਂ ਇਹਨਾਂ ਦੇ ਲੀਡਰ ਪਹੁੰਚੇ ਆ, ਉਹਨਾਂ ਨੂੰ ਤੁਸੀਂ ਕੀ ਮੰਨਦੇ ਹੋ ਵੀ ਜਾਣ ਬੁੱਝ ਕੇ ਉਹਨਾਂ ਨੇ ਇੱਥੇ ਲਿਆਂਦੇ ਆ ਜਾਂ ਕਿਤੇ ਨਾ ਕਿਤੇ ਪ੍ਰਕਾਸ਼ ਸਿੰਘ ਬਾਦਲ ਜਾਂ ਸੁਖਬੀਰ ਸਿੰਘ ਬਾਦਲ ਦੇ ਨਾਲ ਉਹਨਾਂ ਦਾ ਪਿਆਰ ਆ ਜਾਂ ਉਹ ਲੋਕ ਇੱਥੇ ਪਹੁੰਚੇ ਆ? ਨਹੀਂ ਦੇਖੋ ਜੀ, ਹੁਣ ਏਡਾ ਵੱਡਾ ਕੇਡਰ ਆ, ਪੂਰੇ ਪੰਜਾਬ ਵਿੱਚੋਂ ਸੱਦੇ ਲਾ ਦਿੱਤੇ ਗਏ ਹੋਏ ਆ ਤੇ ਲੋਕ ਤਾਂ ਮੇਰਾ ਖਿਆਲ 11 ਵਜੇ 10 ਸਾਢੇ 10 11 ਵਜੇ ਵੀ ਵਾਪਸ ਲੋਕ ਜਾਣ ਲੱਗ ਪਏ ਸੀਗੇ। ਪਰੰਤੂ ਫਿਰ ਵੀ ਮੈਂ ਗੁਰੂ ਗ੍ਰੰਥ ਸਾਹਿਬ ਤੇ ਸਿੱਖ ਸੰਗਤਾਂ ਉੱਤੇ ਚੱਲੀਆਂ ਗੋਲੀਆਂ ਉਹ ਤੁਹਾਨੂੰ ਭੁੱਲ ਗਈਆਂ ਵੀ ਜਿਹੜਾ ਤੁਸੀਂ ਭਾਵੇਂ ਸ਼ਰਮੋ ਸ਼ਰਮੀ ਆਏ ਹੋ, ਲੀਡਰਾਂ ਦੇ ਕਹਿਣ ਦੇ ਇਕੱਠ ਦੇ ਉੱਤੇ ਏਡੀ ਏਡੀਆਂ ਬੱਸਾਂ ਭਰ ਕੇ ਤੁਸੀਂ ਲੈ ਕੇ ਆਏ ਹੋ, ਆਹ ਜਿਹੜੀਆਂ ਬੱਸਾਂ ਭਰ ਕੇ ਆਈਆਂ ਲਿਆਂਦੀਆਂ ਗਈਆਂ ਵਾ ਕਿਰਾਏ ਦੇ ਉੱਤੇ ਲੋਕ ਇਕੱਠੇ ਕਰਕੇ, ਇਹ ਅਦਾਲਤ ਨੂੰ ਚੈਲੰਜ ਕਰਨ ਵਾਸਤੇ ਆਇਆ? ਇਸੇ ਤਰ੍ਹਾਂ ਦੀ ਪ੍ਰਕਿਰਿਆ ਸੌਦਾ ਸਾਧ ਵੀ ਕਰਦਾ ਹੁੰਦਾ ਸੀਗਾ, ਸੌਦਾ ਸਾਧ ਵੀ ਇਹੀ ਪ੍ਰਕਿਰਿਆ ਕਰਦਾ ਹੁੰਦਾ ਸੀ। ਉਹਦੇ ਸਮਰਥਕ ਕਹਿੰਦੇ ਹੁੰਦੇ ਸੀ ਵੀ ਅਸੀਂ ਸਾਡੇ ਬਾਬਾ ਜੀ ਅਦਾਲਤ 'ਚ ਨਹੀਂ ਜਾਣਗੇ, ਤੇ ਉਹਦਾ ਫੈਸਲਾ ਅਦਾਲਤਾਂ ਨੇ ਬੜਾ ਵਧੀਆ ਲਾਸਟ 'ਤੇ ਫੈਸਲਾ ਆਇਆ ਸੀਗਾ। ਇਹ ਜਿਹੜੀ ਗੱਲ ਹੈਗੀ ਆ, ਇਹ ਬੜੀ ਅਪ ਹਾਸੋਹੀਣੀ ਗੱਲ ਹੈਗੀ। ਆਹ ਜਿਹੜੀਆਂ ਹੁਣ ਬੱਸਾਂ ਭਰ ਭਰ ਕੇ ਆਈਆਂ, ਆਹ ਦੇਖੋ ਕਿੰਨੀਆਂ, ਇਹ ਸਾਰਾ ਕੋਟਕਪੂਰਾ ਜਾਮ ਰੱਖਿਆ, ਸਾਡੇ ਪੀੜਿਤ ਧਿਰ ਦੇ ਵਕੀਲ ਜਿਹੜੇ ਉੱਥੇ ਜਾਣ ਨਹੀਂ ਦਿੱਤੇ ਗਏ, ਅਤੇ ਇੱਥੋਂ ਦਾ ਜਿਹੜਾ ਪ੍ਰਸ਼ਾਸਨ ਆ ਮੈਂ ਉਹ 'ਤੇ ਵੀ ਸਵਾਲੀਆ ਚਾਹੁੰਦਾ, ਉਹਨਾਂ ਨੇ ਇੰਨਾ ਘੱਟ ਹੋਣ ਦਿੱਤਾ ਅਤੇ ਦਿੱਤਾ ਹੀ ਕਿਉਂ? ਤੋ ਇਸ ਕਰਕੇ ਜੇ ਇੱਦਾਂ ਦੀ ਪ੍ਰਕਿਰਿਆ ਰਹੀ ਇਹਨਾਂ ਦੀ ਹਰ ਪੇਸ਼ੀ 'ਤੇ ਆਹ ਪ੍ਰਕਿਰਿਆ ਰਹੀ ਤਾਂ ਜਿਹੜਾ ਜਸਟਿਸ ਆ ਉਹ ਮਿਲਣਾ ਨਾਮੁਮਕਿਨ ਆ, ਕਿਉਂਕਿ ਇਹ ਤਾਂ ਜਿਹੜੇ ਗਵਾਹ ਹੈਗੇ ਇਸ ਕੇਸ ਵਿੱਚ ਉਹ ਤਾਂ ਆਮ ਲੋਕ ਹੈਗੇ ਆ, ਅਤੇ ਜੇ ਸਾਡੇ ਐਡਵੋਕੇਟ ਹੀ ਨਹੀਂ ਅੱਜ ਅੰਦਰ ਗਏ ਤਾਂ ਗਵਾਹ ਕਿੱਦਾਂ ਅੰਦਰ ਜਾਣਗੇ? ਖੁਸਰ ਸਾਹਿਬ, ਜੇ ਆਪਾਂ ਇਹਨਾਂ ਦੀ ਪ੍ਰਕਾਸ਼ ਸਿੰਘ ਬਾਦਲ, ਸੁਖਬੀਰ ਸਿੰਘ ਬਾਦਲ ਦੇ ਨਾਲ ਜਿਹੜੇ ਖੜੇ ਆ ਉਹਨਾਂ ਦੇ ਵਰਕਰ ਆ ਜਾਂ ਉਹਨਾਂ ਦੇ ਲੀਡਰ ਹੈ, ਉਹਨਾਂ ਦੀ ਗੱਲ ਕਰੀਏ, ਉਹ ਤਾਂ ਚੱਲ ਪਹੁੰਚੇ ਅੱਜ ਕਿਉਂਕਿ ਜਮਾਨਤ ਅਰਜ਼ੀਆਂ ਉਹਨਾਂ ਨੇ ਭਰਨੀਆਂ ਸੀਗੀਆਂ। ਦੂਜੇ ਪਾਸੇ ਤੁਹਾਡਾ ਅੱਜ ਤੁਸੀਂ ਕਿਉਂ ਇਕੱਠੇ ਇੱਥੇ ਹੋਏ ਆ, ਤੁਸੀਂ ਕਿਉਂ ਆਏ, ਤੁਸੀਂ ਕੀ ਪੱਖ ਰੱਖਣਾ ਚਾਹੁੰਦੇ ਸੀ? ਕਿਉਂਕਿ 14 ਮਾਰਚ ਨੂੰ ਤੁਹਾਡੀ ਬਹਿਸ ਹੋ ਚੁੱਕੀ ਹੈ, ਤੁਹਾਡੇ ਵਕੀਲ ਵੀ ਪਹੁੰਚੇ ਹੈ, ਅੱਜ ਤੁਹਾਡੇ ਵਕੀਲ ਨੇ ਅੰਦਰ ਕਿਉਂ ਜਾਣਾ ਸੀਗਾ? ਦੇਖੋ, ਸਾਡੇ ਵਕੀਲ ਦਾ ਤੇ ਜਾਣ ਦਾ ਉੱਥੇ ਫਰਜ਼ ਆ ਨਾ, ਅਸੀਂ ਪੀੜਿਤ ਧਿਰਾਂ, ਸਾਡਾ ਵਕੀਲ ਜਾ ਕੇ ਆਪਣਾ ਪੱਖ ਰੱਖੂਗਾ, ਅਦਾਲਤ ਦੀ ਪ੍ਰਕਿਰਿਆ ਸੁਣੂਗਾ ਕੀ ਹੁੰਦਾ ਆ ਕੀ ਹੋਣਾ ਆ, ਜਿਹੜਾ ਪੀੜਿਤ ਆ ਉਹਦੇ ਵਕੀਲ ਦਾ ਜਾਣਾ ਜ਼ਰੂਰੀ ਆ ਨਾ। ਇਹ ਤਾਂ ਨਹੀਂ ਹੈ ਕਿ ਜੇ ਮਤਲਬ ਅੱਜ ਕੋਈ ਉੱਥੇ ਗਵਾਹੀ ਨਹੀਂ ਹੈਗੀ ਤਾਂ ਸਾਡਾ ਵਕੀਲ ਹੀ ਨਹੀਂ ਜਾਊਗਾ, ਇਹਦਾ ਮਤਲਬ ਤਾਂ ਫਿਰ ਚੋਰਾਂ ਨਾਲ ਕੁੱਤੀ ਰਲਣ ਵਾਲੀ ਗੱਲ ਹੋ ਜੂਗੀ। ਸਾਡਾ ਪੀੜਿਤ ਧਿਰ ਦਾ ਵਕੀਲ ਦਾ ਜਾਣਾ ਜ਼ਰੂਰੀ ਆ, ਸਾਡਾ ਸਾਨੂੰ ਤੁਸੀਂ ਕਹਿ ਦਿਓ, ਅਸੀਂ ਤਾਂ ਅਦਾਲਤ ਦੇ ਬਾਹਰ ਨਾ ਗਏ ਹੀ ਹਾਂ, ਨਾ ਉੱਥੇ ਜਾਣ ਦੀ ਕੋਸ਼ਿਸ਼ ਵੀ ਨਹੀਂ ਕੀਤੀ, ਅਸੀਂ ਬਾਹਰ ਖੜ੍ਹੇ ਹਾਂ, ਪਰੰਤੂ ਜੇ ਸਾਡੇ ਵਕੀਲ ਹੀ ਨਹੀਂ ਗਏ ਤਾਂ ਸਾਨੂੰ ਉੱਥੇ ਕਿਹਨੇ ਜਾਣ ਦੇਣਾ? ਦੂਜੇ ਪਾਸੇ ਦੋਸ਼ੀ ਬੰਦਾ ਹਜ਼ਾਰਾਂ ਦੀ ਤਦਾਦ 'ਚ ਬੰਦੇ ਲੈ ਕੇ ਆਇਆ, ਉਹਨੂੰ ਕੀ ਹੱਕ ਹੈ? ਜੇ ਸਾਡਾ ਇੱਥੇ ਆਉਣਾ ਫਰੀਦਕੋਟ 'ਚ ਠੀਕ ਨਹੀਂ ਹੈ ਤਾਂ ਜਿਹੜਾ ਦੋਸ਼ੀ ਆਦਮੀ ਆ ਜਿਨ੍ਹਾਂ ਦੇ ਉੱਤੇ ਦੋਸ਼ ਸੈੱਟ ਨੇ ਸਾਬਤ ਕਰ ਦਿੱਤੇ ਆ, ਉਹਨਾਂ ਦਾ ਹਜ਼ਾਰਾਂ ਬੰਦਿਆਂ ਲੈ ਕੇ ਆਉਣ ਦਾ ਕੀ ਹੱਕ ਹੈ? ਇਹ ਵੱਡਾ ਸਵਾਲ ਆ। ਤੁਸੀਂ ਕਿੰਨੇ ਕੁ ਜਾਣੇ ਅੱਜ ਇੱਥੇ ਪਹੁੰਚੇ ਸੀਗੇ? ਦੇਖੋ, ਮੈਂ ਤਾਂ ਤੁਹਾਡੇ ਕੋਲ ਸਿੰਗਲ ਪਰਸਨ ਹੈਗਾ, ਮੇਰਾ ਇਸ ਕੇਸ ਦੇ ਨਾਲ ਵੀ ਹੈ, ਮੇਰੇ ਹੋਰ ਵੀ ਇੱਥੇ ਪ੍ਰਸ਼ਾਸਨ ਦੇ ਨਾਲ ਕੁਝ ਮੁੰਡੇ ਆ ਸਾਡੇ ਅਰੈਸਟ ਕੀਤੇ ਹੋਏ ਆ, ਉਹਦੇ ਨਾਲ ਗੱਲਬਾਤ ਕਰਨੀ ਆ, ਬਾਕੀ ਪ੍ਰਸ਼ਾਸਨ ਤਾਂ ਅੱਜ ਕੋਈ ਹੋਰ ਕੰਮ ਕਰਨ ਵਾਸਤੇ ਵੀ ਤਿਆਰ ਨਹੀਂ ਹੈਗਾ, ਸਾਰਾ ਤਾਮ ਜਾਮ ਇੱਧਰਲੇ ਪਾਸੇ ਲੱਗਿਆ ਹੋਇਆ। ਜੀ, ਜਿਵੇਂ ਹੁਣ ਤੁਸੀਂ ਗੱਲ ਕੀਤੀ ਹੈ, ਸਾਡੇ ਹਰਪਾਲ ਸਿੰਘ ਖਾਰਾ ਵਕੀਲ ਆ, ਉਹਨਾਂ ਨੂੰ ਜਾਣ ਦਿੱਤਾ, ਇਕੱਠ ਜ਼ਿਆਦਾ ਸੀਗਾ ਜਾਂ ਕਿਤੇ ਨਾ ਕਿਤੇ ਉਹਨਾਂ ਨੇ ਤੁਹਾਨੂੰ ਸਿਰਫ ਪੁਲਿਸ ਨੇ ਟਾਰਗੇਟ ਕੀਤਾ ਵੀ ਤੁਸੀਂ ਵਿਰੋਧੀ ਧਿਰ ਦੇ ਆ, ਕੋਈ ਨਾ ਕੋਈ ਜਾ ਕੇ ਅੰਦਰ ਕੋਈ ਮਾਮਲਾ ਨਾ ਕ੍ਰੀਏਟ ਕਰ ਦਿਓ, ਤਾਂ ਨਹੀਂ ਤੁਹਾਨੂੰ ਜਾਣ ਦਿੱਤਾ? ਨਹੀਂ ਜੀ, ਉਹ SSP ਕਹਿੰਦੇ ਜੀ ਸਕਿਉਰਟੀ ਪਰਪਜ਼ ਹੈਗਾ ਵੀ ਤੁਹਾਡੇ 'ਤੇ ਕੋਈ ਹਮਲਾ ਨਾ ਕਰਦੇ, ਇੰਨੀ ਭੀੜ ਇਕੱਠੀ ਹੋਈ ਹੋਈ ਆ, ਸੀਨੀਅਰ ਅਫਸਰਾਂ ਦਾ ਇਹੀ ਕਹਿਣਾ ਸੀ ਕਿ ਤੁਸੀਂ ਉੱਥੇ ਨਹੀਂ, ਪਰ ਐਡਵੋਕੇਟ ਸਾਹਿਬ ਤੇ ਰਸ਼ ਵਿੱਚੋਂ ਹੀ ਨਹੀਂ ਨਿਕਲ ਹੋਇਆ ਨਾ, ਗੱਡੀਆਂ ਹੀ ਇੰਨੀਆਂ ਲੱਗੀਆਂ ਹੋਈਆਂ ਸੀ ਕਿ ਜਾਇਆ ਹੀ ਨਹੀਂ ਗਿਆ, ਜਾਣ ਹੀ ਨਹੀਂ। ਮਤਲਬ ਇਹ ਇੱਕ ਤਰ੍ਹਾਂ ਦੀ ਸਟ੍ਰੈਟਜੀ ਹੈਗੀ ਆ ਕਿ ਗੁੰਡਾਗਰਦੀ ਇੰਨੀ ਜ਼ਿਆਦਾ ਕਰ ਦਿਓ ਕਿ ਪੀੜਤ ਧਿਰ ਜਿਹੜੀ ਆ ਉਹ ਚੁੱਪ ਕਰਕੇ ਅੱਖਾਂ ਮੀਟ ਕੇ ਕਬੂਤਰ ਆਪਣੀਆਂ ਇਹ ਜ਼ੁਲਮ ਜਿਹੜਾ ਸਹਿਲਵੇ। ਮਾਨਯੋਗ ਅਦਾਲਤ ਨੇ ਮੇਰੇ ਖਿਆਲ ਦੇ ਵਿੱਚ 4 ਵਜੇ ਤੱਕ ਕੋਈ ਜਿਹੜਾ ਫੈਸਲਾ ਅੱਗੇ ਸੁਣਾਉਣਾ ਚਾਹੀਦਾ। ਦੇਖੋ ਜੀ, ਸਾਡੇ ਕੋਲ ਹੁਣ ਪ੍ਰਕਿਰਿਆ ਹੋਰ ਕੋਈ ਨਹੀਂ ਹੈ, ਸਾਡੇ ਕੋਲ ਗਵਾਹੀਆਂ ਸੀ, ਉਹ ਅਸੀਂ ਗਵਾਹੀਆਂ ਦੇਤੀਆਂ, ਸਾਡੇ ਕੋਲ ਪ੍ਰਕਿਰਿਆ ਹੈਗੀ ਅਦਾਲਤ ਦੀ, ਅਦਾਲਤ ਆਪਣੀ ਪ੍ਰਕਿਰਿਆ ਵਿੱਚ ਕਰੇ। ਜੇ ਅਦਾਲਤ ਨੇ ਸਿੱਖਾਂ ਦਾ ਯਕੀਨ ਕਾਨੂੰਨ ਵਿੱਚ ਰੱਖਣਾ ਆ ਤਾਂ ਇਹਦੀ ਇਨਵੈਸਟੀਗੇਸ਼ਨ ਸਹੀ ਹੋਣੀ ਚਾਹੀਦੀ ਆ, ਅਤੇ ਜਿਹੜਾ ਇਹਦੇ ਦੇ ਉੱਤੇ ਤੁਰੰਤ ਰੋਕ ਲੱਗਣੀ ਚਾਹੀਦੀ ਆ, ਕਿਉਂਕਿ ਇਹ ਲੋਕ ਤਾਂ ਕਹਿੰਦੇ ਰਹੇ ਆ ਕਿ ਅਸੀਂ ਦੋਸ਼ੀ ਨਹੀਂ ਹੈਗੇ ਸੀਗੇ, ਅਸੀਂ ਤਾਂ ਇੱਥੇ ਹੀ ਨਹੀਂ ਸੀਗੇ, ਅਸੀਂ ਤਾਂ ਬਾਹਰ ਸੀਗੇ। ਅੱਜ ਕਿੱਦਾਂ ਚੀਕ ਚੀਕ ਕੇ ਅਦਾਲਤਾਂ ਨੂੰ ਕਿਹਾ ਜਾ ਰਿਹਾ ਕਿ ਸਾਡੇ 'ਤੇ ਗਲਤ ਥੋਪਿਆ, ਅਤੇ ਹੁਣ ਜੇ ਦੋਸ਼ੀ ਨਹੀਂ ਸੀਗੇ ਬਾਹਰ ਸੀਗੇ ਫਿਰ ਅਦਾਲਤ ਵਿੱਚ ਕੀ ਲੈਣ ਵਾਸਤੇ ਆਏ ਆ, ਫਿਰ ਬੇਲਾਂ ਕਿਉਂ ਲਾਉਂਦੇ ਫਿਰਦੇ ਆ? ਮਤਲਬ ਇਹਨਾਂ ਦਾ ਡਬਲ ਸਟੈਂਡਰਡ ਹੈਗਾ, ਡਬਲ ਚਿਹਰਾ ਹੈਗਾ, ਇਹ ਡਾਇਲੋਗ ਪੋਲਿਟਿਕਸ ਖੇਡਦੇ ਆ। ਫਿਰ ਬਿਕਰਮਜੀਤ ਸਿੰਘ ਮਜੀਠੀਆ ਹੋਰ ਜਿੰਨੇ ਵੀ ਵੱਡੇ ਵੱਡੇ ਨੇਤਾ ਨਾਲ ਲੈ ਕੇ ਆਏ ਆ, ਇਹ ਅਦਾਲਤ ਨੂੰ ਕੀ ਦਿਖਾਉਣ ਵਾਸਤੇ ਆਏ ਆ? ਅਦਾਲਤ ਨੂੰ ਇਸ ਗੱਲ ਦਾ ਸਖਤ ਜਿਹੜਾ ਸਟੈਂਡ ਲੈਣਾ ਚਾਹੀਦਾ ਆ, ਕਿਉਂਕਿ ਅੱਜ ਇਹ ਸਿੱਧ ਹੋ ਗਿਆ ਆ ਕਿ ਇਹ ਵਾਕਈ ਕੋਟਕਪੂਰਾ ਗੋਲੀ ਕਾਂਡ ਦੇ ਦੋਸ਼ੀ ਸੀ, ਤਾਂ ਹੀ ਅਦਾਲਤ 'ਚ ਆਏ ਆ ਨਾ, ਪਰ ਆਏ ਫੇਰ ਵੀ ਆ
अपराधी दूना निवे नहीं वाली गल करके उल्टा उल्टा करके आए आ भी अपराधी हंकार दिखा के आया इतने। प्रकाश सिंह बादल क्या जा रहा है भी नहीं आ सकते पर अज पहुंचे खुद वो भी। देखो जी मानयोग अदालत के सामने हर एक आना पैना आ जिदे ते दोष लगे आ परंतु जिदा आए आ चढ़ के आए आ तामझाम लेके आए आ शक्ति प्रदर्शन करके आए आ इस तरह इस हंकार ने अगे इन्हों ले डुबिया तो अज वाला हंकार भी मैनू लगता वा कि अदालतां इहदा नोटिस लेणगियां। ता सुनिया तुसीं सुखजीत सिंह खोसा तां उन्होंने आपका पक्ष रखा तां प्रशासन से भी काफ़ी वड्डे उन्होंने सवाल खड़े किए हैं कि आखिर सानू क्यों नहीं अगे जान दिता। इन्होंने कहा कि साडी धिर दा वकील है उन्होंने भी अगे नहीं जान दिता गया। तो दूजे पासे जे आपां गल करिए सुखबीर सिंह बादल प्रकाश सिंह बादल तां इन्होंने कहा कि उन्होंने इन्ना वड्डा इकट्ठ क्यों किनू चैलेंज करना है अज्ज इत्थे क्योंकि जिहड़ा प्रकाश सिंह बादल ते सुखबीर सिंह बादल की अज्ज जिहड़ी जमानत अर्जी इत्थे उन्होंने भरनी सी उसनू लैके पूरे पंजाब की लीडरशिप इत्थे पहुंची है तो काफ़ी वड्डी गिनती दे विच लोग इत्थे पहुंचे है। फैसला आने वाले समय दे विच मानयोग अदालत का किस तरीके का आउंदा है अगे किहड़ी जिहड़ी तरीक पाई जांदी है ये देखना होगा। गुरजीत सिंह रमणा टीवी पंजाब फरीदकोट।